ਇਹ ਪਾਣੀ ਸਾਡੇ ਕਮਰਿਆਂ ਦੇ ਵਿੱਚ ਸੋਫੇ ਹਨ, ਕੁਰਸੀਆਂ ਦੇ ਸੋਫੇ ਚਾੜੇ। ਇਹ ਚਾਂਦ ਸਾਹਿਬ ਅਲੀ ਭੱਟ ਬਾਹਰ ਗਲੀ ਦੇ ਵਿੱਚ। ਇਹ ਸਾਡੇ ਗਰੁੱਪ ਦੇ ਐਡਮਨ ਸਾਹਿਬ ਵਿਕਾਸ ਸਾਹਿਬ ਗਲੀ 'ਚ ਤੈਰ ਰਹੇ ਨੇ। ਇਹ ਸਾਡੀ ਗਲੀ ਵੀ ਸਾਰੀ ਉਹ ਕਿ ਵੀ ਘਰ ਸਾਡੇ ਪਾਣੀ ਪਾਣੀ, ਇਹ ਵੀ ਪਾਣੀ ਪਾਣੀ। ਇਹ ਵੇਖੋ ਕਿੰਨਾ ਪਾਣੀ। ਸਾਰੇ ਕਮਰਿਆਂ ਦੇ ਵਿੱਚ ਪਾਣੀ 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 ਪਾਣੀ, ਬੈੱਡ ਦੇ ਥੱਲੇ ਵੀ ਪਾਣੀ। ਅੱਲਾ ਨੇ ਖੂਬ ਬਾਰਿਸ਼ ਕੀਤੀ ਅੱਜ ਤੇ ਅੱਜ ਅੱਲਾ ਨੇ ਖੂਬ ਬਾਰਿਸ਼ ਕੀਤੀ। ਇੰਨੀ ਬਾਰਿਸ਼ ਅੱਜ ਹੋਈ ਹੈ ਕਿ ਸਾਰਾ ਪਾਣੀ ਪਾਣੀ ਹੋ ਗਿਆ।